पिछले कुछ वर्ष पहले केंद्र सरकार की ओर से आयुष्मान कार्ड योजना स्कीम लाई गई थी, जिसमें हर गरीब वर्ग का व्यक्ति अपना इलाज इस कार्ड के जरिए 5 लाख रुपए तक मुफ्त करा सकता था। लेकिन कुछ वर्षों से पंजाब में ये कार्ड काम नहीं कर रहे थे, क्योंकि केंद्र सरकार और राज्य सरकार आधे आधे पैसे भेजकर मरीज का इलाज करवाते थे और बहुत सारे अस्पतालों को मरीजों के पैसे ना मिलने के कारण आयुष्मान कार्ड पंजाब में काम करना बंद हो गया था। पर अब नव वर्ष के शुरू होते ही विधानसभा क्षेत्र सेंट्रल अमृतसर के विधायक डॉक्टर अजय गुप्ता ने अपने अस्पताल में आयुष्मान कार्ड वाले मरीजों का इलाज करना शुरू कर दिया है। पत्रकारों से बातचीत के दौरान विधायक डॉक्टर अजय गुप्ता ने कहा कि बहुत सारे अस्पतालों में पैसे ना आने के कारण मरीजों का इस कार्ड के जरिए इलाज करना बंद कर दिया गया था, जिसके बाद इस संबंधी उनकी वित्त मंत्री से भी बातचीत हुई और जिन अस्पतालों के आयुष्मान कार्ड पर पैसे रुके थे उनके पैसे भी क्लियर करवाए गए। अमृतसर से हलचल के लिए सुनील खोसला की रिपोर्ट। मैं एक खुशखबरी जी ते माध्यम राही अमृतसर के निवासियों को देना चाहना कि संजीवन हॉस्पिटल के आयुष्मान कार्ड जोड़ा वो लागू हो गया और हूँ असी जोड़ा आयुष्मान कार्ड के लोगों का जरूरतमंद लोग जोड़े बेचारे इधर उधर भटकते हैं जिन्होंने सही इलाज नहीं मिलता उन्होंने संजीवन हॉस्पिटल की पूरी टीम जी है वो दिन रात उन्होंने तत्पर तैयार है। सो मेरी यह अपील है लोगों के अगे वो लोग जोड़े महंगा इलाज अफोर्ड नहीं कर सकते वो साढ़े हॉस्पिटल से संजीवन जान असी आयुष्मान कार्ड के तहत उन्होंने इलाज जोड़ा बिल्कुल चाहे वह ऑर्थो हो चाहे मेडिसन हो चाहे सर्जरी हो चाहे पीडियाट्रिक्स हो किसी भी बीमारी का कोई भी इलाज जिहड़ा सी बिल्कुल फ्री कराया। संगरूर में मस्तुआना साहिब मेडिकल कॉलेज को लेकर इलाके के लोगों और किसानों ने मेडिकल कॉलेज बनाने के हक में और SGPC का विरोध करते हुए मस्तुआना इलाके में एक विशाल ट्रैक्टर रैली निकाली, तो वहीं कड़ाके की ठंड में 400 से अधिक ट्रैक्टरों के साथ किसान और इलाके के लोगों ने 10 से ज्यादा गांवों में जाकर SGPC का विरोध किया। वहीं मेडिकल कॉलेज के लिए जमीन देने वाले गुरुद्वारा अंगीठा साहिब के मुख्य सेवादार बाबा दर्शन सिंह भी रैली में शामिल हुए। उन्होंने कहा कि SGPC बेबुनियाद ही इस जमीन पर अपना हक जता रही है और कॉलेज को बनने में रुकावटें पैदा कर रही हैं। वहीं उन्होंने कहा कि इलाके के लोग जागरूक हो रहे हैं और SGPC के खिलाफ लगातार लोगों में आक्रोश बढ़ रहा है। जब तक मेडिकल कॉलेज नहीं बनेगा लगातार SGPC के खिलाफ प्रदर्शन चलता रहेगा। संगरूर से हलचल के लिए जसवीर मान की रिपोर्ट। बाबा दर्शन सिंह मुख्य सेवादार गुरुद्वारा अंगीठा साहिब मस्तमणा साहब कारण कटे जा रहे यह जी संगत कढ़ रही ने संगत रोस ही इन्ना भी श्रोमणी कमेटी श्रोमणी अकाली दल क्यों डिक्का ला रहा है मेडिकल कॉलेज के हस्पताल दे विच। देखो साढ़े इलाके 50 साल की मंग थी ये बोली जाते थे स्टेजा पर भी हाँ लियावे अकाली दल की सरकार वेले कि बार ढींसा साहब ने बोलिया थी इतने पर लोगों लारिया च ही रखे हूँ तक लिया लूँगा कुछ नहीं जे हूँ दूजी मान सरकार दे लगी है सानू तो अज डिक्का लाने ने रोस के वजो ये ट्रैक्टर मार्च असी 50 ट्रैक्टरों को कहा कि घट्टो घट 400 ट्रैक्टर आप ही आ गया जी संगतां च इन्ना रोस है इन्हों विरुद्ध। बाबा जी जे आप गल करिए पिंडां दे हुंदे होए ट्रैक्टर मार्च कित्थे जाके खत्म किया जाएगा यह जी उरों चंगाल चंगाल तो लिदड़ा तो लिदड़ा कांझला नत्त किला बटूहा बालियां बहादुरपुर दोगा कूंदरा लौंगोवाल रुख टोटल किन्ने पिंड हो जाएंगे है जी 20 पिंडां का गेड़ हो जाऊगा। ਤੁਹਾਨੂੰ ਲੱਗਦਾ ਟਰੈਕਟਰ ਮਾਰਚ ਨਾਲ ਫਰਕ ਪਊਗਾ ਲੋਕਾਂ 'ਚ ਉਤਸ਼ਾਹ ਹੋਊਗਾ ਜੀ ਜਿਹੜੇ ਲੋਕ ਪਿੰਡਾਂ 'ਚ ਨਹੀਂ ਅਜੇ ਧਰਨਿਆਂ 'ਤੇ ਤੁਰੇ ਉਹਨਾਂ ਨੂੰ ਪਤਾ ਲੱਗੂ ਵੀ ਲੋਕ ਕਿੰਨੇ ਚੱਲੇ ਨੇ ਇਹਨਾਂ ਨੂੰ ਦੇਖ ਕੇ ਹੋਰ ਲੋਕ ਚੱਲਣਗੇ। ਕਹਿਣ ਦਾ ਮਤਲਬ ਟਰੈਕਟਰ ਮਾਰਚ ਕੱਢਣ ਦਾ ਮਤਲਬ ਇਹ ਹੈ ਵੀ ਲੋਕ ਹੋਰ ਜਾਗਰੂਕ ਹੋਣ ਅਤੇ ਤੁਹਾਡੇ ਨਾਲ ਜੁੜਨ ਸਾਡੇ ਨਾਲ ਜੁੜਨ ਯੋਗ ਤਾਂ ਹਾਂ ਜੀ ਘਰ ਘਰ ਦਾ ਬੰਦਾ ਸਾਡੇ ਨਾਲ ਜੁੜੇ ਅਤੇ ਜਿਹੜਾ ਤੁਹਾਡਾ ਲੌਂਗੋਵਾਲ ਵੀ ਧਰਨਾ ਚੱਲ ਰਿਹਾ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੌਂਗੋਵਾਲ ਵੀ ਸਾਡਾ ਚੱਲ ਹੀ ਜਾਂਦਾ ਜੀ ਉਹ ਵੀ ਚੱਲੂਗਾ ਜਿੰਨਾ ਚਿਕਰੇ ਮੰਨਦੇ ਨਹੀਂ ਅਸੀਂ ਤਾਂ ਰੋਜ਼ ਵਧਾਈ ਜਾਵਾਂਗੇ ਕੰਮ ਇਹਨਾਂ ਦੇ ਵਿਰੁੱਧ ਨਹੀਂ ਫਿਰ ਇਹਨਾਂ ਨੂੰ ਇਹ ਮਾਂਜੇ ਜਾਣਗੇ ਜਮੀ ਮਾਂਜੇ ਜਾਣਗੇ ਗੱਲਬਾਤ ਨਹੀਂ ਅੱਗੇ ਤੁਰੀ ਜਿਵੇਂ ਅੱਗੇ ਅਸੀਂ ਤਾਂ ਇਹਨਾਂ ਕੋਲ 4-5 ਵਾਰ ਜਾਏ ਸਾਡੀਆਂ ਟੀਮਾਂ ਵੀ ਜਾਏ ਹੀ ਆ ਪਰ ਸਾਨੂੰ ਕਹਿੰਦੇ ਨੇ ਹਾਂ ਨਿਬੇੜ ਦਾਂਗੇ ਹਾਂ ਨਿਬੇੜ ਦਾਂਗੇ ਸਾਡੇ ਨਾਲ ਕੋਈ ਇਹਨਾਂ ਨੇ ਅੱਜ ਤੱਕ ਗੱਲਬਾਤ ਨਹੀਂ ਆਇਆ ਕਹਿੰਦੇ ਨੇ ਸਰਕਾਰ ਗੱਲ ਕਰੇ ਸਰਕਾਰ ਕਿਉਂ ਕਰੂਗੀ ਜਦੋਂ ਤੁਹਾਡੇ ਨਾਲ ਕੁਛ ਹੈ ਹੀ ਨਹੀਂ ਸਰਕਾਰ ਕਿਉਂ ਗੱਲ ਕਰੇ ਤੁਹਾਡੇ ਨਾਲ ਜੇ ਤੁਹਾਡਾ 'ਚ ਕੋਈ ਕਾਗਜ਼ ਪੱਤਰਾਂ 'ਚ ਕੋਈ ਗੱਲਬਾਤ ਹੋਊਗੀ ਫਿਰ ਹੀ ਸਰਕਾਰ ਗੱਲ ਕਰੂ ਤੁਹਾਡੇ ਨਾਲ।
ਤੁਸੀਂ ਸੰਗਤਾਂ ਨਾਲ ਗੱਲ ਕਰੋ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਜਿਨ੍ਹਾਂ ਨੇ ਤੁਹਾਨੂੰ ਬਣਾਇਆ ਜਿਨ੍ਹਾਂ ਨੇ ਤੁਹਾਨੂੰ ਤਖਤਾਂ ਤੇ ਬਹਾਇਆ ਜੇ ਬਹਾਉਣ ਜਾਣਦੀਆਂ ਨੇ ਤਾਂ ਲਾਉਣ ਵੀ ਜਾਣਦੀਆਂ ਨੇ ਮੁੱਖ ਮੰਤਰੀ ਸਾਹਿਬ ਵੀ ਕੱਲ੍ਹ ਆ ਕੇ ਗਏ ਨੇ ਕੀ ਕਹਿਣਾ ਚਾਹੁੰਦੇ ਮੁੱਖ ਮੰਤਰੀ ਤਾਂ ਲੋਕਾਂ ਦੇ ਲੋਕਾਂ 'ਚ ਉਤਸ਼ਾਹ ਭਰਨ ਆਏ ਨੇ ਉਹ ਤਾਂ ਕਹਿ ਕੇ ਗਏ ਨੇ ਲੋਕ ਉੱਤੇ ਤਵਾ ਲਾਉਂਦੇ ਤੇ ਵੀ ਮੁੱਖ ਮੰਤਰੀ ਬਣਾ ਕੇ ਖੁਸ਼ ਨਹੀਂ ਉਹ ਕਹਿੰਦਾ ਅਸੀਂ ਤਾਂ ਪੈਸੇ ਪਾਈ ਬੈਠੇ ਹਾਂ ਅੱਡੋ ਅੱਡ ਅਦਾਰਿਆਂ ਨੂੰ ਪੈਸੇ ਪਾਈ ਬੈਠੇ ਹਾਂ ਅਸੀਂ ਤਾਂ ਤਿਆਰ ਹਾਂ ਸਟੇ ਵਾਪਸ ਲੈਣ पछड़िया पिया चीजा बगैर साडे कोले आपदे कोले एंबूलेंस रखी हुई है जिहदे विच असीं कदे संगतां तों तेल भी नहीं पवाया फ्री मरीज चक के चकदी है सड़क तों चाहे रात नूं एक्सीडेंट हो जाए चाहे दिने हो जाए असी चंडीगढ़ भी लेके जाने मरीज़ चंडीगढ़ अद्धियां दी तां जांदियां दी जान निकल जाती है चंडीगढ़ कि नेड़े है फिर उत्थे जांदियां नूं छेती सामदे नहीं बहुत औखा काम है गरीब गुरबे इन्हों को सारा कुछ इन्हों को पैसा भी है साधन भी ने इन्हों का तो फूना तो हो जाता सारा काम औखा तो साढ़े लोग गरीबों है जो ट्रैक्टर मार्च है जी जिमें बाबा जी ने दसिया भी पहली जो लोगों के रोस इस गल है जी श्रोमणी गुरुद्वारा प्रबंधक कमेटी है वो लोगों के नुमाइंदों की चुनी हुई है लोगों की आम लोगों की चुनी हुई है जिहड़े काम उन्होंने करने चाहिए सी जिहड़े अज्ज पंजाब दी जिहड़ी कहिंदे आपां हालत नाजुक हुई है जे ये पंजाब दी हालत नूं बहुत चंगी तरह सुधार सकदे सी क्योंकि बहुत वड्डे बजट ने इन्हां कोले पर इन्हां ने जिहड़ियां सहूलतां देणियां सी ਉਹ ਤਾਂ ਦੇਣੀਆਂ ਕੀ ਨੇ ਪਰ ਜਿਹੜੀ ਸਹੂਲਤ ਅੱਜ ਮਾਲਵੇ ਦੇ ਲੋਕਾਂ ਵਾਸਤੇ ਇੱਥੇ ਬਣ ਰਹੀ ਹੈ ਸੰਤ ਬਾਬਾ ਅਤਰ ਸਿੰਘ ਜੀ ਦੇ ਨਾਮ ਦੇ ਉੱਤੇ ਉਹਦੇ ਵਿੱਚ ਜਾਣ ਕੇ ਰੋੜਾ ਲਾਇਆ ਵੀ ਸਾਡਾ ਜਿਹੜਾ ਗਲਤ ਕੰਮ ਕੀਤੇ ਹੋਏ ਨੇ ਵੀ ਲੋਕਾਂ ਦੇ ਸਾਹਮਣੇ ਨਾ ਆਉਣ ਪਰ ਅੱਜ ਲੋਕਾਂ ਦੇ ਸਾਹਮਣੇ ਆ ਚੁੱਕੇ ਨੇ ਅੱਜ ਲੋਕ ਆਪ ਮਹਾਰੇ ਘੱਟੋ ਘੱਟ 400 ਤੋਂ ਉੱਤੇ ਟਰੈਕਟਰ ਲੈ ਕੇ ਲੋਕ ਪਹੁੰਚੇ ਨੇ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਕਿਹੜੇ ਕਿਹੜੇ ਪਿੰਡੋਂ ਲੈ ਕੇ ਜਿਹੜੀ ਸੰਗਤ ਪਹੁੰਚੀ ਹੈ ਹੁਣ ਜੀ ਦੇਖੋ ਇਲਾਕੇ ਦੇ ਵਿੱਚ ਬਹੁਤ ਸਾਰੇ ਪਿੰਡ ਨੇ ਜੀ ਜਿਵੇਂ ਲੱਦੜਾਂ ਹੋ ਗਿਆ ਚੰਗਾਲ ਹੋ ਗਿਆ ਕਾਂਝਲਾ ਬਹਾਦਰਪੁਰ ਹੋਰ ਅਨੇਕਾਂ ਪਿੰਡ ਨੇ ਜਿੱਥੋਂ ਮਤਲਬ ਸੰਗਤ ਆਪ ਮਹਾਰੇ ਟਰੈਕਟਰ ਲੈ ਕੇ ਆਈ ਹੈ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ ਠੰਡ ਬਹੁਤ ਜ਼ਿਆਦਾ ਹੈ ਉਹਦੇ ਬਾਵਜੂਦ ਵੀ ਤੁਹਾਡੇ ਕਹਿਣ ਦੇ ਮੁਤਾਬਕ ਟਰੈਕਟਰ ਘੱਟ ਮੰਗਾਏ ਗਏ ਸੀ ਪਰ ਗਿਣਤੀ ਵੱਧ ਗਈ ਦੇਖੋ ਜੀ ਕੱਲ੍ਹ ਸੀਐਮ ਭਗਵੰਤ ਮਾਨ ਇੱਥੇ ਪਹੁੰਚੇ ਸੀਗੇ ਜਿਨ੍ਹਾਂ ਨੇ ਸੰਗਤ ਨੂੰ ਦੱਸਿਆ ਵੀ ਜਿਹੜਾ ਅਸੀਂ ਜਿਹੜੀ ਹਸਪਤਾਲ ਦੀ ਜਿਹੜੀ ਪੇਮੈਂਟ ਹੈ ਉਹ ਅਸੀਂ ਸਾਰੀ ਪਾ ਚੁੱਕੇ ਹਾਂ ਪਰ ਜਿਹੜੇ ਡਿੱਕਾਧਾਰੀ ਲੋਕ ਨੇ ਜਿਹੜੇ ਸਾਨੂੰ ਦੱਸ ਕੇ ਹਟਿਆ ਵੀ ਸਾਡੇ ਧਰਮੀ ਲੋਕ ਨੇਗੇ ਜਿਹੜੀ ਸੰਸਥਾ ਚਲਾਉਣ ਵਾਲੇ ਸੀਗੇ ਉਹ ਜਾਣ ਬੁੱਝ ਕੇ ਜਿਨ੍ਹਾਂ ਦਾ ਕੋਈ ਨਾ ਤਾਂ ਕਿਸੇ ਫਰਦ ਦੇ ਵਿੱਚ ਨਾ ਆਉਂਦਾ ਨਾ ਕਿਸੇ ਹੋਰ ਐਕਟ ਦੇ ਅਧੀਨ ਆਉਂਦਾ ਹੈਗਾ ਪਰ ਉਹ ਜਾਣ ਬੁੱਝ ਕੇ ਲੋਕਾਂ ਨੂੰ ਹਰਾਸਮੈਂਟ ਕਰਨ ਦੇ ਲਈ ਇੱਕ ਫੋਕੇ ਸਟੇ ਪਾ ਕੇ ਉਹਨਾਂ ਨੇ ਜਿਹੜਾ ਇਹ ਚੰਗਾ ਕਾਰਜ ਹੈ ਉਹਨੂੰ ਰੁਕਾਇਆ ਹੋਇਆ ਜਲੰਧਰ ਕੇ ਕਿਸ਼ਨਪੁਰਾ ਸਥਿਤ ਅੰਤਿਮ ਸਥਾਨ ਸਵਰਗ ਆਸ਼ਰਮ ਸ਼ਮਸ਼ਾਨ ਘਾਟ ਮੇ ਜੋਤੀ ਚੱਡਾ ਦੁਆਰਾ ਨਵ ਵਰਸ਼ ਕਾ ਦਿਨ ਬਹੁਤ ਹੀ ਧੂਮਧਾਮ ਸੇ ਮਨਾਇਆ ਗਿਆ ਵਹੀਂ ਇਸ ਅਵਸਰ ਪਰ ਕੇਕ ਕਾਟਾ ਗਿਆ ਔਰ ਲੰਗਰ ਪ੍ਰਸਾਦ ਵੀ ਲਗਾਇਆ ਗਿਆ ਇਸ ਮੌਕੇ ਪਰ ਸਭੀ ਦੇਵੀ ਦੇਵਤਾਓਂ ਕੋ ਨਏ ਵਸਤਰ ਵੀ ਧਾਰਨ ਕਰਵਾਏ ਗਏ ਔਰ ਇਸ ਅਵਸਰ ਪਰ ਪੰਡਿਤ ਰਾਕੇਸ਼ ਕੁਮਾਰ ਗੁੱਗਾ ਕਰਨ ਕਾਕਾ ਐਵਮ ਪੰਡਿਤ ਕੁਲਦੀਪ ਠਾਕੁਰ ਵੀ ਮੌਜੂਦ ਰਹੇ ਇਸੀ ਤਰ੍ਹਾਂ ਨਵ ਵਰਸ਼ ਕੇ ਉਪਲਕਸ਼ ਮੇ ਮਾਂ ਕਾਲਿਕਾ ਧਾਮ ਮੰਦਿਰ ਮੇ ਵੀ ਕੇਕ ਕਟਾ ਗਿਆ ਐਵਮ ਆਚਾਰਿਆ ਇੰਦਰਦੇਵ ਬਬਲੂ ਜੀ ਕਾ ਆਸ਼ੀਰਵਾਦ ਵੀ ਪ੍ਰਾਪਤ ਕੀਆ ਗਿਆ ਜਲੰਧਰ ਸੇ ਹਲਚਲ ਕੇ ਲਈ ਸੁਰੇਂਦਰ ਬਾਵਾ ਕੀ ਰਿਪੋਰਟ ਅੱਜ ਅਸੀਂ ਆਏ ਹਾਂ ਕਿਸ਼ਨਪੁਰਾ ਸ਼ਮਸ਼ਾਨ ਘਾਟ 'ਚ ਭੋਲੇਨਾਥ ਦੇ ਮੰਦਿਰ ਦੇ ਵਿੱਚ ਔਰ ਨਵੇਂ ਸਾਲ ਦੀਆਂ ਭੋਲੇਨਾਥ ਨੂੰ ਵਿਸ਼ ਕਰਨ ਆਇਆ ਔਰ ਭੋਲੇਨਾਥ ਸਾਰਿਆਂ ਦੇ ਦੁੱਖ ਕਸ਼ਟ ਰੋਗ ਦੂਰ ਕਰਨਾ ਹੇ ਸ਼ੰਕਰ ਭਗਵਾਨ ਜਿਨ੍ਹਾਂ ਦੀਆਂ ਮਨੋਕਾਮਨਾ ਉਹ ਤੁਸੀਂ ਪੂਰਨ ਕਰਨਾ ਨਵਾਂ ਸਾਲ ਮਨਾਉਣ ਆਇਆ ਔਰ ਛੋਟਾ ਜਿਹਾ ਇੱਕ ਕੇਕ ਲੈ ਕੇ ਆਈ ਹਾਂ ਭੋਲੇ ਸ਼ੰਕਰ ਦੇ ਨਾਲ ਨਵਾਂ ਸਾਲ ਅਸੀਂ ਮਨਾਵਾਂਗੇ ਔਰ ਹਰ ਸਾਲ ਮਨਾਉਂਦੇ ਰਹੀਏ ਭੋਲੇਨਾਥ ਤੁਹਾਡੇ ਨਾਲ ਆਸ਼ੀਰਵਾਦ ਦਿਓ ਸਾਨੂੰ ਜੈ ਭੋਲੇਨਾਥ ਜੈ ਮਾਤਾ ਦੀ ਮੈਂ ਆਚਾਰ ਇੰਦਰਦੇਵ ਵਸ਼ਿਸ਼ਠ ਕਾਲਿਕਾ ਧਾਮ ਜੋਤੀ ਸੇ ਕਿਸ਼ਨਪੁਰਾ कालिका धाम जहां हर शनिवार को माँ भगवती माँ चंडी का दुख निवारण चंडी महायज्ञ का आयोजन किया जाता है जिसमें बहुत सारे श्रद्धालु बड़े दूर दूर से भक्त आकर महारानी के चरणों में शीश झुकाते हैं और मन चाही मुराद को भी पाते हैं। माँ भगवती के आशीर्वाद से हर तरह की मनोकामनाएं महारानी अवश्य पूर्ण करती है और आज नया वर्ष है। नए वर्ष के उपलक्ष्य में कालिका धाम में समाज सेविका ज्योति चड्ढा जी भी माँ भगवती का आशीर्वाद ग्रहण करने के लिए आए हैं। महारानी का आशीर्वाद प्राप्त किया है केक काट करके महारानी को भोग अर्पण करके कामना करते हैं आप सभी का भी और माँ भगवती के चरणों में जो भी वंदन करते हैं जो भी आस्था रखते हैं महारानी के आशीर्वाद से ये वर्ष आप सभी के लिए सौभाग्य भरा हो संतोष भरा हो कल्याणकारी हो ऐसी कामना करते हैं। बहुत बहुत धन्यवाद।
संगरूर के विधानसभा क्षेत्र प्रभारी विनरजीत सिंह गोल्डी के नेतृत्व में श्रोमणी अकाली दल के प्रतिनिधिमंडल ने डीसी संगरूर को मांग पत्र दिया। मीडिया से बात करते हुए श्रोमणी अकाली दल के महासचिव विनरजीत सिंह गोल्डी ने कहा कि उन्होंने डीसी संगरूर को मांग पत्र सौंपा है, जिसमें मांग की गई है कि संगरूर का गांव अकोई को 4 गुरु साहिबानों की चरण छो प्राप्त है, इसलिए गांव अकोई को कागजों में गांव अकोई साहब का दर्जा दिया जाना चाहिए। संगरूर से हलचल के लिए जसवीर मान की रिपोर्ट। मैं इत्थे अज असी डी साहब नूं इक मांग पत्र देण आया, क्योंकि इस इलाके च एक पिंड अकोई जिन्हू नाम रखा गया अकोई साहब असी सत्कार नाल कहने आ, 4 गुरुआं दी चरण छोह प्राप्त धरती है, श्री गुरु नानक देव जी दी, श्री गुरु हरगोबिंद साहब जी दी, गुरु तेग बहादुर जी दी, ते धन धन सरबंस दानी श्री गुरु गोबिंद साहब जी दी। सो इस धरती दे जिहड़ा नाम पिंड दा है वह अकोई पिंड अज भी कागजां दे विच रेवन्यू रिकॉर्ड दे विच सरकारी दफ्तरां च उहनूं अकोई लिखा जांदा है। ਐਡੀ ਵੱਡਾ ਇਤਿਹਾਸਿਕ ਨਗਰ ਹੋਵੇ, ਐਡੀ ਵੱਡੀ ਇਤਿਹਾਸਿਕ ਧਰਤੀ ਹੋਵੇ, ਅਤੇ ਉਹਦੇ ਲਈ ਸਤਿਕਾਰ ਵਜੋਂ ਸਾਡੀ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਪਿੰਡ ਦੇ ਜਿਹੜੇ ਸਾਡੇ ਨਾਲ ਆਏ ਨੇ ਰਿਸੀਵਰ ਸਾਹਿਬ ਨੇ, ਸਰਪੰਚ ਸਾਹਿਬ ਨੇ, ਸਾਰੇ ਅਸੀਂ ਇੱਕੋ ਉਪਰਾਲਾ ਪੂਰੀ ਟੀਮ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਸ਼ੁਰੂ ਕੀਤਾ ਕਿ ਅਸੀਂ ਡੀ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਇਸ ਇਤਿਹਾਸਿਕ ਨਗਰ ਦਾ ਨਾਮ ਜਿਹੜਾ ਕਾਗਜ਼ਾਂ ਦੇ ਵਿੱਚ ਅਕੋਈ ਤੋਂ ਅਕੋਈ ਸਾਹਿਬ ਕੀਤਾ ਜਾਵੇ, ਤਾਂ ਕਿ ਇੱਕ ਸਤਿਕਾਰ ਵਜੋਂ ਉਸ ਧਰਤੀ ਨੂੰ ਅਸੀਂ ਨਤਮਸਤਕ ਹੋਈਏ। ਅਤੇ ਨਾਲ ਹੀ ਡੀ ਸਾਹਿਬ ਨੂੰ ਇਹ ਵੀ ਬੇਨਤੀ ਕਰ ਰਿਹਾ ਕਿ ਇਹ ਸਰਕਾਰ ਪੱਧਰ 'ਤੇ ਇਸ ਪਿੰਡ ਦੇ ਲਈ ਕੋਈ ਹੋਰ ਉਪਰਾਲਾ ਸਰਕਾਰੀ ਪੱਧਰ 'ਤੇ ਕੋਈ ਗ੍ਰਾਂਟ ਜਾਂ ਇਸ ਪਿੰਡ ਨੂੰ ਵੱਡਾ ਨਗਰ ਦੇ ਤੌਰ 'ਤੇ ਇਹਦੇ ਵਿੱਚ ਡਿਵੈਲਪਮੈਂਟ ਦੇ ਤੌਰ 'ਤੇ ਕੋਈ ਕੰਮ ਕਰ ਸਕਦੇ ਹੋਣ ਤਾਂ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰਨ, ਅਤੇ ਇਹ ਇੱਕ ਬਹੁਤ ਸੋਹਣਾ ਉਪਰਾਲਾ ਹੋਊਗਾ ਸੰਗਤ ਦੇ ਲਈ। आवारा पशुओं की समस्या हर शहर में है, क्योंकि उनको संभालने का काम प्रशासन का है, मगर लोगों का कहना है कि प्रशासन की तरफ से इनको संभालने की कोई भी कार्यवाही नहीं की जा रही, जिसके चलते फिरोजपुर में किसानों ने आवारा पशुओं को ट्रालियों में भरकर डीसी दफ्तर के बाहर छोड़ दिया। जब इस बारे आवारा पशु छोड़ने आए लोगों से पूछा गया तो उन्होंने कहा कि वे इसके बारे में प्रशासन को कई बार अवगत करवा चुके हैं, मगर प्रशासन ने उनकी बात पर कोई ध्यान नहीं दिया, इसलिए मजबूर होकर वे पशुओं को डीसी दफ्तर फिरोजपुर के बाहर छोड़कर जा रहे हैं। फिरोजपुर से हलचल के लिए मनजीत सिंह की रिपोर्ट। आवारा पशु इतने ज्यादा बढ़ चुके ने भी फसलों का बहुत बड़ा नुकसान हो रहा है। असी चाहते हाँ भी असी इन्हों इतने ना छड़िए किसी गऊशाला छड़िया जाए, क्योंकि ये रोड एक्सीडेंटा का भी बड़ा वड्डा कारण ने। कई लोग मजबूर ने घर चो नौकरियां कमां ते धुंध दे विच निकलते हैं, तो गां दे नाल हादसा हो जाता है, तो वह जान आपकी गवा पैंदे ने, पिछों परिवार रुल जाते हैं। असी चाहते सी कि प्रशासन इन्हों किसी गऊशाला भेजता, पर प्रशासन वालों कोई यह कार्रवाई नहीं की गई। असी आण के लिखती तौर पर भी प्रशासन को दिता है, पर किसी ने साड़ी कोई गल नहीं इन्नी वधिया ढंग नाल सुनी। सो असी मजबूर इन्हों इतें रोड से उतार के रोस करते हुए सरकार खिलाफ आपके घर जा रहे हैं। ये सरकार का फर्ज किन्ने आवारा बेसहारा पशु देखे जिन्होंने तुम लैके आए थे, की नुकसान कर रहे? ये एक पिंड चो यही लैके आए हैं जी 26। ये कणक की फसल जी पक चुकी है, तैयार खड़ी है, उनका नुकसान कर रहे हैं। जे हुण कणक की फसल खराब हो गई तो किसान तो पहले ही करजाई है, उनके पल्ले कख नहीं रहना। इस वास्ते अं मंग करते हाँ भी इन्हों कि गऊशाला च भेजा जाए। जे गां नूं मां का दर्जा दिता है तो उन्होंने वारा नहीं छड़ना चाहिए, सरकार का फर्ज है उन्होंने संभाले। प्रशासन नाल अहीं गल कीती सी ते ओह आंदे वी इन्हां नूं फरीदकोट दे विच पहुंचाया जावे, जदों कि ओह डिस्ट्रिक्ट ही चेंज हो जांदा। असीं आपदे जिले चों गावां दूजे जिले च किवें किसान छड्ड के आवेगा? किसान कोई वेला तां है ही नहीं गा, क्योंकि अहीं सारा दिन तां इन्हां नूं फड़न ते लगे रहे हां। हुण अहीं प्रशासन नूं कह रहे हैं भी साढ़े नाल आपदे जां मुलाजम भेजो किसी गऊशाला च, सानू किसी ने उत्थे तार नहीं देनियां, पर कोई मुलाजम साढ़े नाल नहीं भेजा गया, ना ही सानू कोई लिखती तौर पर प्रशासन वालों दिता गया। सो असी उडीक कर करके मजबूर इन्हां नूं इत्थे तार दिता है। सरकार नूं यह भी कहने कि इन्हां नूं संभाले अगे तो भी, जे शहर च भी फिरदियां तां भी साढ़े भाईचारक दे विच एक एक्सीडेंट का कारण है, शहरां च जे होर नुकसान ना होवेगा तो एक्सीडेंट का कारण है बनदियां ने, इन्हां नूं प्रशासन संभाले। की नाम है तुहाडा पूरा? मेरा नाम गुरिंदर सिंह खहरा जी, मैं भारतीय किसान यूनियन कादियां की अगवाई करदा जी जिले की। पिंड टिब्बी कलां तों असीं 12 पशु लैके आए हाँ, इन्हां दी कुल गिणती 25-26 हैगी सी,
ਜਿਹੜੇ ਕਿ ਅਸੀਂ ਟਰੈਕਟਰ ਟਰਾਲੀਆਂ 'ਤੇ ਲੈ ਕੇ ਆਏ ਹਾਂ। ਕਿੱਥੇ ਛੱਡੇ ਸੀਗੇ? ਅਸੀਂ ਡੀ ਸੀ ਸਾਹਿਬ ਨੂੰ ਜਿੰਨੇ ਵੀ ਇਹਨਾਂ ਡੀ ਸੀ ਸਾਹਿਬ ਤੋਂ ਪਹਿਲਾਂ ਵੀ ਜਿਹੜੇ ਡੀ ਸੀ ਸਾਹਿਬ ਸੀ, ਅਸੀਂ ਹਰ ਇੱਕ ਡੀ ਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਰਹੇ ਹਾਂ ਜੀ ਵੀ ਜਿਹੜੇ ਅਵਾਰਾ ਡੰਗਰ ਆ ਇਹਨਾਂ 'ਤੇ ਕੰਟਰੋਲ ਕਰੋ, ਇਹਨਾਂ ਦਾ ਕੋਈ ਸਿਹਤ ਸੰਭਾਲ ਕਰੋ। ਤਾਂ ਅਸੀਂ ਬਹੁਤ ਤੰਗ ਹਾਂ, ਜਦੋਂ ਵੀ ਸਿਆਲ ਆਉਂਦਾ ਲੋਕ ਘਰਾਂ ਤੋਂ ਰੱਸੇ ਲਾਹ ਦਿੰਦੇ ਆ, ਉਹ ਆ ਕੇ ਸਾਡੀ ਸਿਰਦਰਦੀ ਬਣ ਜਾਂਦੇ ਆ। ਇਹ ਵੇਖੋ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਕ ਪਿੰਡ ਦੇ ਵਿੱਚ 25-26 ਡੰਗਰ ਨੇ ਜਿਹੜੇ ਅਵਾਰਾ, ਰਾਤ ਨੂੰ ਜਿਹੜੇ ਕਣਕ ਦੇ ਖੇਤ ਵਿੱਚ ਪੈਂਦੇ ਨੇ ਬਿਲਕੁਲ ਐਂ ਫਨਾਹ ਕਰ ਦਿੰਦੇ ਨੇ। ਕੋਈ ਇਹਨਾਂ ਨੇ ਸਾਡੇ ਪਿੰਡ ਦਾ ਪੱਠਾ ਨਹੀਂ ਛੱਡਿਆ, ਕੋਈ ਕਣਕ ਦਾ ਖੇਤ ਨਹੀਂ ਛੱਡਿਆ, ਕੋਈ ਹੋਰ ਵੀ ਜਿਹੜੇ ਮਟਰ ਬੂਟਰ ਬੀਜੇ ਆ ਲੋਕ ਕਿਸਾਨਾਂ ਨੇ, ਉਹ ਸਾਰਿਆਂ ਨੂੰ ਇਹ ਖਰਾਬ ਕਰੀ ਜਾਂਦੇ ਆ। ਬਾਬਾ ਜੀ, ਇਹ ਜਿਹੜੇ ਪਸ਼ੂ ਨੇ, ਇਹ ਜਿਹੜੇ ਦੁੱਧ ਚੋਂਦੇ ਪਸ਼ੂ ਹੈਗੇ ਜਿਹੜੇ ਦੇਣਾ ਬੰਦ ਕਰ ਦਿੰਦੇ ਆ, ਇਹ ਉਹ ਪਸ਼ੂ ਹੈਗੇ ਆ? ਕਿਹੜੇ ਬੇਸਹਾਰਾ ਜਿਹੜੇ ਵਾਰਾ ਪਸ਼ੂ ਹੈਗੇ ਨੇ ਜਿਹੜੇ ਲੋਕ ਛੱਡ ਦਿੰਦੇ ਆ? ਇਹ ਜੀ ਜਦੋਂ ਦੁੱਧ ਚੋਈ ਜਾਂਦੇ ਨੇ ਜਦੋਂ ਦੁੱਧ ਦੇਣਾ ਪਸ਼ੂ ਬੰਦ ਕਰ ਦਿੰਦਾ ਆ, ਇਹ ਖਾਸ ਕਰਕੇ ਜਿਹੜਾ ਗੋਕਾ ਕਿਸਮ ਦਾ ਪਸ਼ੂ ਆ ਜਿਹਨੂੰ ਆਪਾਂ ਗਊ ਕਹਿ ਦਿੰਦੇ ਹਾਂ, ਇਹ ਪਤਾ ਨਹੀਂ ਕਿਹੜੀ ਇਹਨਾਂ ਦੇ ਵਿੱਚ ਹੈਗੇ ਆ। ਇਹ ਜਦੋਂ ਹੀਟ 'ਤੇ ਆਉਂਦੀਆਂ ਨੇ ਉਦੋਂ ਖਲੋਂਦੀਆਂ ਨੇ ਗੀਆਂ ਇਹ। ਤਾਂ ਫਿਰ ਉਹਨਾਂ ਨੂੰ ਸੰਭਾਲੀਆਂ ਵੀ ਚਾਹੀਦੀਆਂ ਹੈਗੀਆਂ ਕਿ ਨਹੀਂ ਸੰਭਾਲੀਆਂ ਚਾਹੀਦੀਆਂ ਹੈਗੀਆਂ? ਇਹ ਜੀ ਮੈਂ ਬੇਨਤੀ ਸਰਕਾਰ ਨੂੰ ਇਹ ਕਰਦਾ ਵਾਂ ਕਿ ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਕੀਤੀ ਜਾਵੇ ਹਰ ਘਰ ਦੇ ਵਿੱਚ, ਜਿਵੇਂ ਕਿ ਵੋਟਾਂ ਬਣਦੀਆਂ ਨੇ, ਜੇ ਵੋਟਾਂ ਗਿਣਤੀ ਹੋ ਸਕਦੀ ਹੈ ਘਰ 'ਚ 5-3-8 ਨੇ, ਪਸ਼ੂਆਂ ਦੀ ਵੀ ਇਸੇ ਤਰ੍ਹਾਂ ਹੋਣੀ ਚਾਹੀਦੀ ਆ। ਉਹਨਾਂ ਨੂੰ ਨੰਬਰ ਅਲਾਟ ਹੋਣੇ ਚਾਹੀਦੇ ਆ, ਰਜਿਸਟ੍ਰੇਸ਼ਨ ਨੰਬਰ ਹੋਵੇ ਪਸ਼ੂ ਦਾ, ਪਤਾ ਲੱਗ ਜੇ ਰਜਿਸਟਰ ਦੇ ਵਿੱਚ ਚੜਾ ਹੋਵੇ ਵੀ ਇਹ ਪਸ਼ੂ ਫਲਾਨੇ ਘਰ ਦਾ ਹੈ। ਇਸ ਕਰਕੇ ਇਹ ਜ਼ਿੰਮੇਵਾਰੀ ਬਣਦੀ ਸਰਕਾਰ ਦੀ। ਤਾਂ ਹੁਣ ਇਹ ਕਿੱਥੇ ਛੱਡੇ ਤੁਸੀਂ? ਅਸੀਂ ਡੀ ਸੀ ਫਿਰੋਜ਼ਪੁਰ ਦੇ ਦਫ਼ਤਰ ਦੇ ਸਾਹਮਣੇ ਅਸੀਂ ਲਾ ਕੇ ਚੱਲੇ ਹਾਂ। ਸਾਡੇ ਜਿਹੜੇ ਕੁਛ ਮੋਹਤਬਾਰ ਆਗੂ ਸੀ ਭਾਰਤੀ ਕਿਸਾਨ ਯੂਨੀਅਨ ਦੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ, ਇਹਨਾਂ ਨੇ ਜਾ ਕੇ ਡੀ ਸੀ ਸਾਹਿਬ ਨੂੰ ਮਿਲਣਾ ਚਾਹਿਆ। ਡੀ ਸੀ ਸਾਹਿਬ ਮਿਲੇ ਨਹੀਂ। ਇਹਨਾਂ ਨੇ ਏ ਡੀ ਸੀ ਸਾਹਿਬ ਨੂੰ ਬੇਨਤੀ ਕੀਤੀ ਵੀ ਆ ਜੀ ਅਸੀਂ ਪਸ਼ੂ ਲੈ ਕੇ ਆਏ ਹਾਂ। ਉਹਨਾਂ ਨੇ ਗੋਂਗਲਾਂ ਤੋਂ ਮਿੱਟੀ ਝਾੜਦੇ ਹੋਏ ਆਖਿਆ ਸਾਡੀ ਟੈਲੀਫੋਨ 'ਤੇ ਗਊਸ਼ਾਲਾ ਫਰੀਦਕੋਟ ਨਾਲ ਗੱਲ ਹੋ ਚੁੱਕੀ ਆ, ਜਾ ਕੇ ਫਰੀਦਕੋਟ ਲੈ ਜਾਓ। ਅਸੀਂ ਉਹਨਾਂ ਨੂੰ ਦੁਬਾਰਾ ਬੇਨਤੀ ਕੀਤੀ ਆ ਕਿ ਜੇ ਸਾਨੂੰ ਕੋਈ ਚਿੱਠੀ ਪੱਤਰ ਕੋਈ ਲੈਟਰ ਦਿੱਤਾ ਜਾਵੇ ਤਾਂ ਕਿ ਅਸੀਂ ਉੱਥੇ ਜਾ ਕੇ ਡੰਗਰਾਂ ਨੂੰ ਜਮ੍ਹਾਂ ਕਰਾਈਏ। ਸਾਨੂੰ ਜੇ 2 ਘੰਟੇ ਇੱਥੇ ਡੀਕਦੇ ਰਹੇ ਹਾਂ, ਸਾਨੂੰ ਕੋਈ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਇਸ ਕਰਕੇ ਸਾਨੂੰ ਮਜਬੂਰਨ ਡੀਸੀ ਦਫ਼ਤਰ ਦੇ ਸਾਹਮਣੇ ਇਹ ਗਊਆਂ ਨੂੰ ਅਵਾਰਾ ਡੰਗਰਾਂ ਨੂੰ ਲਾਉਣਾ ਪਿਆ। ਜਲੰਧਰ ਕੈਂਟ ਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਪ੍ਰਕਾਸ਼ ਪੁਰਬ ਕੇ ਉਪਲਕਸ਼ ਮੇਂ ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਛਤਰ ਛਾਇਆ ਏਵਂ 5 ਪਿਆਰੋ ਕੀ ਅਗਵਾਈ ਮੇਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਪਰ ਇਲਾਕਾ ਨਿਵਾਸੀਓ ਕੇ ਇਲਾਵਾ ਆਸ ਪਾਸ ਕੇ ਗਾਓਂ ਸੇ ਬੜੀ ਸੰਖਿਆ ਮੇਂ ਸ਼ਰਧਾਲੂ ਸ਼ਾਮਿਲ ਹੋਏ। ਨਗਰ ਕੀਰਤਨ ਮੇਂ ਆਮ ਆਦਮੀ ਪਾਰਟੀ ਕੇ ਨੇਤਾ ਓਲੰਪੀਅਨ ਸੁਰੇਂਦਰ ਸਿੰਘ ਸੋਢੀ, ਪੂਰਵ ਪਾਰਸ਼ਦ ਅਵਿਨਾਸ਼ ਸ਼ਰਮਾ, ਪੂਰਵ ਪਾਰਸ਼ਦ ਸੁਰੇਸ਼ ਭਾਰਦਵਾਜ, ਸਮਾਜ ਸੇਵੀ ਮਹੇਸ਼ ਗੁਪਤਾ, ਮਹਿੰਦਰ ਪਾਵਾ, ਸਤਵਿੰਦਰ ਮਿੰਟੀ, ਸਵਿੰਦਰ ਸਿੰਘ ਵੀਰੂ, ਹਰਪ੍ਰੀਤ ਸਿੰਘ ਭਸੀਨ, ਸਰਬਜੀਤ ਸਿੰਘ ਮੱਕੜ, ਪੂਰਵ ਅਧਿਅਕਸ਼ ਚਰਨਜੀਤ ਸਿੰਘ ਚੱਡਾ ਨੇ ਗੁਰੂ ਮਹਾਰਾਜ ਕੇ ਸਮਕਸ਼ ਮਾਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਆ। ਵਹੀ ਨਗਰ ਕੀਰਤਨ ਕੀ ਸ਼ੋਭਾ ਬੜਾਨੇ ਕੇ ਲੀਏ ਬੈਂਡ ਬਾਜੇ ਨਗਾੜੇ ਔਰ ਨਿਹੰਗ ਸਿੰਘੋ ਸੇ ਸਜੀ ਗਤਕਾ ਪਾਰਟੀਆਂ ਆਕਰਸ਼ਣ ਕਾ ਕੇਂਦਰ ਰਹੀ। ਨਗਰ ਕੀਰਤਨ ਕੇ ਮਾਰਗ ਮੇਂ ਸੰਗਤ ਨੇ ਪੁਸ਼ਪ ਵਰਸ਼ਾ ਕਰ ਔਰ ਲੰਗਰ ਲਗਾ ਕਰ ਨਗਰ ਕੀਰਤਨ ਕਾ ਸਵਾਗਤ ਕੀਆ। ਇਸ ਅਵਸਰ ਪਰ ਗੁਰਦੁਆਰਾ ਸਾਹਿਬ ਕੇ ਪ੍ਰਧਾਨ ਜਤਿੰਦਰ ਸਿੰਘ ਟੀਟੂ ਨੇ ਨਗਰ ਕੀਰਤਨ ਮੇਂ ਸ਼ਾਮਿਲ ਸੰਗਤ ਕਾ ਸਵਾਗਤ ਕਰ ਉਨਕਾ ਧੰਨਵਾਦ ਕੀਆ। ਜਲੰਧਰ ਕੈਂਟ ਸੇ ਹਲਚਲ ਕੇ ਲੀਏ ਜਤਿਨ ਰਾਜਪੂਤ ਕੀ ਰਿਪੋਰਟ। ਵਾਹੋ ਵਾਹੋ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਛਾਉਣੀ ਦੀ ਸਮੂਹ ਸਾਧ ਸੰਗਤ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਲੰਧਰ ਛਾਉਣੀ ਦੀ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਸੰਬੰਧੀ ਨਗਰ ਕੀਰਤਨ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਸਜਾਏ ਜਾ ਰਹੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸਦਾਨੀ ਸਾਰਾ ਪਰਿਵਾਰ ਜਿਹੜਾ ਆ ਉਹ ਕੌਮ ਲਈ ਅਤੇ ਮੁਲਕ ਲਈ ਉਹਨਾਂ ਨੇ ਆਪਣਾ ਕੁਰਬਾਨ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਆਪਣੇ ਪਿਤਾ ਜੀ ਨੂੰ ਛੋਟੀ ਉਮਰ ਦੇ ਵਿੱਚ ਸ਼ਹੀਦੀ ਦੇਣ ਲਈ ਉਹਨਾਂ ਨੇ ਕਿਹਾ ਅਤੇ ਉਦੋਂ ਉਹਨਾਂ ਦੀ 9 ਸਾਲ ਉਮਰ ਸੀ ਸਿਰਫ, ਇਸ ਲਈ ਗੁਰੂ ਸਾਹਿਬ ਬਚਪਨ ਤੋਂ ਹੀ ਮੁਲਕ ਕੌਮ ਲਈ ਕੁਛ ਨਾ ਕੁਛ ਕਰਨਾ ਚਾਹੁੰਦੇ ਸਨ। ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਔਰ ਅੱਜ ਜਲੰਧਰ ਛਾਉਣੀ ਦੀ ਸੰਗਤ ਜਿਹੜੀ ਆ ਬੜੀ ਸ਼ਰਧਾ ਉਤਸ਼ਾਹ ਨਾਲ ਨਗਰ ਕੀਰਤਨ ਸਜਾ ਰਹੀ ਆ, ਜਿਹਦੇ ਨਾਲ ਕੌਮ ਨੂੰ ਬਹੁਤ ਬਲ ਮਿਲਦਾ ਔਰ ਵਿਸ਼ਵ ਭਰ ਦੇ ਵਿੱਚ ਵਰਲਡ ਦੇ ਵਿੱਚ ਬਹੁਤ ਹੀ ਸ਼ਰਧਾ ਉਤਸ਼ਾਹ ਨਾਲ ਜਿਹੜੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰਚੇਲਾ ਦੇ ਮਹਾਂਵਾਕ ਅਨੁਸਾਰ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਲੰਧਰ ਛਾਉਣੀ ਵੱਲੋਂ ਵਿਸ਼ਾਲ ਨਗਰ ਕੀਰਤਨ ਨਗਾਰੇ ਜਕਾਰਿਆਂ ਦੀ ਗੂੰਜ ਦੇ ਵਿੱਚ ਨਿਕਲਿਆ, ਜਿਸ ਦੇ ਵਿੱਚ ਤਰਨਾ ਦਲ ਦੇ ਮੁਖੀ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਨਾਲ ਫੌਜਾਂ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ। ਗੱਤਕਾ ਪਾਰਟੀਆਂ, ਸ਼ਬਦੇ ਜਥੇ, ਇਸਤਰੀ ਸਤਸੰਗ ਸਭਾ, ਸੁਖਮਨੀ ਸੇਵਾ ਸੁਸਾਇਟੀਆਂ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾਉਣ ਵਾਸਤੇ ਪਹੁੰਚੇ। ਬਾਜ਼ਾਰਾਂ ਦੇ ਵਿੱਚ ਸੰਗਤ ਦੀ ਸੇਵਾ ਵਾਸਤੇ ਬਹੁਤ ਵੱਡੀ ਗਿਣਤੀ ਦੇ ਸਟਾਲ ਲੱਗੇ ਹੋਏ ਸਨ, ਰੌਣਕਾਂ ਦੇਖਣ ਯੋਗੀਆਂ ਸਨ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਭਾ ਦੇ ਪ੍ਰਧਾਨ ਸਲਾਹ ਜੋਗਿੰਦਰ ਸਿੰਘ ਜੀ ਟੱਕਰ ਜੀ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਪੁਰਬ ਦੀਆਂ ਵਧਾਈਆਂ ਵਧਾਈਆਂ ਵਧਾਈਆਂ। ਗੁਰਸਿੱਖਾਂ ਮਨ ਵਧਾਈਆਂ, ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਕਾਸ਼ ਦਿਹਾੜੇ ਦੇ ਅਗਮਨ ਖੁਸ਼ੀ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਲੰਧਰ ਛਾਉਣੀ ਦੀ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਬਾਹਰੋਂ ਨੇੜਿਓਂ ਦੂਰੋਂ ਚੱਲ ਕੇ ਸੰਗਤਾਂ ਬੜੇ ਵੱਡੇ ਪੱਧਰ 'ਤੇ ਆਈਆਂ ਨੇ, ਜਿਸ ਮਹਾਨ ਸ਼ਖਸੀਅਤ ਬਾਬਾ ਗੁਰਚਰਨ ਸਿੰਘ ਜੀ, ਨਿਹੰਗ ਸਿੰਘ ਜੀ ਤਰਨਾ ਦਲ ਦੇ ਮੁਖੀ ਆਏ ਨੇ, ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਪ੍ਰਧਾਨਗੀ ਹੇਠ ਇਹ ਅੱਜ ਦੇ ਜਿਹੜੇ ਦੀਵਾਨ ਨੇ ਸੱਜ ਰਹੇ ਨੇ ਆਈਆਂ ਸੰਗਤਾਂ ਦਾ। ਇਹਨਾਂ ਵੱਲੋਂ ਕਮੇਟੀ ਵੱਲੋਂ ਸਰਦਾਰ ਸਤਵਿੰਦਰ ਸਿੰਘ ਮਿੰਟੂ ਅਤੇ ਸਾਰੀ ਕਮੇਟੀ ਵੱਲੋਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਜਲੰਧਰ ਛਾਉਣੀ ਵੱਲੋਂ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਜੋਲਾ ਵਾਲੇ ਬਾਬਾ ਜੀ ਸੰਤ ਬਾਬਾ ਅਜੀਤ ਸਿੰਘ ਜੀ ਵੀ ਵਿੱਚ ਪਹੁੰਚ ਰਹੇ ਹਨ, ਉਹਨਾਂ ਤੋਂ ਉਪਰੰਤ ਤਰਨਾ ਦਲ ਦੇ ਮੁਖੀ ਵੀ ਸਾਡੇ ਵਿੱਚ ਪਹੁੰਚ ਚੁੱਕੇ ਹਨ। ਅਸੀਂ ਇਹਨਾਂ ਦਾ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੇ ਵੀ ਬਾਜ਼ਾਰਾਂ ਵਿੱਚ ਲੰਗਰ ਲਗਾਏ ਨੇ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਕੈਂਟਕੇ ਵਾਰਡ ਨੰਬਰ 6 ਕੇ ਅਧੀਨ ਪੜਤੇ ਮੁਹੱਲਾ ਲਾਲ ਕੁਰਤੀ ਮੇਂ ਸਥਿਤ ਖਵਾਜਾ ਅਜਮੇਰੀ ਦਰਬਾਰ ਮੇਂ 23ਵਾਂ ਵਾਰਸ਼ਿਕ ਗਰੀਬ ਨਿਵਾਜ ਸਮਾਗਮ ਕਾ ਆਯੋਜਨ ਕੀਆ ਗਿਆ। ਇਸ ਦੌਰਾਨ ਦਰਬਾਰ ਕੇ ਸੇਵਕ ਕਮਲ ਕਿਸ਼ੋਰ ਨੇ ਸਭ ਕੇ ਭਲੇ ਕੀ ਅਰਦਾਸ ਕੀ। ਇਸ ਮੌਕੇ ਪਰ ਬੜੀ ਸੰਖਿਆ ਮੇਂ ਲੋਗੋਂ ਨੇ ਖਵਾਜਾ ਅਜਮੇਰੀ ਕੇ ਦਰਬਾਰ ਮੇਂ ਮਾਥਾ ਟੇਕਾ ਔਰ ਆਸ਼ੀਰਵਾਦ ਪ੍ਰਾਪਤ ਕੀਆ। ਅੰਤ ਮੇਂ ਅਟੁੱਟ ਲੰਗਰ ਸੰਗਤ ਮੇਂ ਵਿਤਰਿਤ ਕੀਆ ਗਿਆ। ਜਲੰਧਰ ਕੈਂਟ ਸੇ ਹਲਚਲ ਕੇ ਲੀਏ ਜਤਿਨ ਰਾਜਪੂਤ ਕੀ ਰਿਪੋਰਟ। ਕਭੀ ਕਭੀ ਦਰਗਾਹ ਪੁਜਾਤਾ ਅਲੀ ਕਾ ਮੁਸਲ ਕਰ ਵੀ ਖੈਬਰ ਕਾ ਪੁਜਾਤਾ ਹੈ ਸਾਹਿਬ ਮਰਦਾ ਹੇ
और अब अंत में हलचल की गतिविधियों पर एक नजर फिर से। फिलौर नेशनल हाईवे पर ट्रैक्टर ट्राली के पलटने से ट्रैक्टर सहित कई वाहन हुए क्षतिग्रस्त, मीलों तक लगा लंबा जाम। जालंधर देहात पुलिस ने नकोदर के व्यापारी से 45 लाख की फिरौती मांगने वाले गिरोह के 3 सदस्यों को किया गिरफ्तार। अमृतसर के बटाला रोड स्थित होटल में स्पा सेंटर की आड़ में किया जा रहा देव व्यापार, पुलिस ने रेड कर 5 लड़के और 2 लड़कियों को किया काबू। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।